ਮੈਂ ਸਾਰਿਆਂ ਨੂੰ ਜਿੰਨੇ ਵੀ ਤੁਸੀਂ ਨਾਮਾਂ ਨੂੰ ਲਾ ਰਹੇ ਹੋ ਮੈਂ ਇੱਥੇ ਪਹੁੰਚਣ ਦਾ ਸਾਰਿਆਂ ਧੰਨਵਾਦ ਕਰਦਾ ਕਿਉਂਕਿ ਮੈਨੂੰ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨੇ ਲੋਕ ਸਭਾ ਦਾ ਮੈਨੂੰ ਉਮੀਦਵਾਰ ਬਣਾ ਕੇ ਇੱਥੇ ਭੇਜਿਆ। ਜਿੰਨੇ ਵੀ ਵੋਟਰਾਂ ਨੂੰ ਅਪੀਲ ਕਰਦਾ ਵੀ ਆਪਾਂ ਇੱਕ ਜੁੜ ਆਪਣੀ ਕੀ ਜਿਹੜੀ ਕੀਮਤੀ ਵੋਟ ਹੈ ਕਮਲ ਦੇ ਫੁੱਲ ਨੂੰ ਪਾਓ ਅਤੇ ਮੋਦੀ ਨੂੰ ਜਿਤਾਓ ਅਤੇ ਗੇਜਾ ਰਾਮ ਦੀ ਨਾਲ ਆਸ਼ੀਰਵਾਦ ਦੇ ਕੇ ਨਾਲ ਖੜਾਓ। ਗੱਲ ਕੀਤੀ ਜਾਵੇ ਭਾਜਪਾ ਨੇ ਤੁਹਾਨੂੰ ਉਮੀਦਵਾਰ ਲਾਉਂਦਾ ਅਤੇ ਬਾਕੀ ਉਮੀਦਵਾਰ ਜਿਹੜੇ ਨਾਮਜ਼ਦਗੀ ਆਪਣੇ ਕਰੇ ਸੀਗੇ ਕਿ ਸੀ ਕਿ ਅਸੀਂ ਵੀ ਉਮੀਦਵਾਰ ਹੈ ਉਹਨਾਂ ਨੂੰ ਤਾਈਏ ਕਰੋਗੇ ਤੁਸੀਂ? ਭਾਈ ਸਾਹਿਬ ਜੀ ਇਹਦੇ ਇੱਕ ਤਾਂ ਮੇਰਾ ਪਰਿਵਾਰ ਆ, ਉਹਨਾਂ ਨਾਲ ਕਿਹੜੀ ਗੱਲਬਾਤ ਕਰਨੀ ਆਪਾਂ ਨੇ, ਉਹ ਮੇਰਾ ਪਰਿਵਾਰ ਹੈ ਮੇਰੇ ਨਾਲ ਹੈ। ਜੇ ਮੈਨੂੰ ਟਿਕਟ ਮਿਲ ਗਈ ਤਾਂ ਉਹ ਮੇਰੇ ਨਾਲ ਹੈ, ਜੇ ਉਹਨਾਂ ਨੂੰ ਮਿਲ ਜਾਏ ਮੈਂ ਉਹਨਾਂ ਦੇ ਨਾਲ। ਸਭ ਤੋਂ ਲਾਸਟ ਦੇ ਵਿੱਚ ਫਤਿਹਗੜ੍ਹ ਸਾਹਿਬ ਦੀ ਸੀਟ ਅਨਾਊਂਸ ਹੋਈ ਹੈ, ਤੁਹਾਡਾ ਨਾਮ ਆਇਆ, ਕਾਫੀ ਨਾਮ ਇਹਦੇ ਵਿੱਚ ਚਰਚਾ ਸੀਗੇ, ਬੜੇ ਬੜੇ ਨਾਮ ਸੀਗੇ, ਉਹਨਾਂ ਨੂੰ ਦਰਕਿਨਾਰ ਕਰਕੇ ਤੁਸੀਂ ਤੁਹਾਨੂੰ ਕੈਂਡੀਡੇਟ ਬਣਾਇਆ ਗਿਆ, ਕਿਆ ਖਾਸੀਅਤ ਤੁਹਾਡੇ ਚ? ਖਾਸੀਅਤ ਮੋਦੀ ਸਾਹਿਬ ਨੂੰ ਪਤਾ ਮੇਰੀ ਬੇਟੀ ਹੈ, ਜਾਂ ਅਮਿਤ ਸ਼ਾਹ ਨੂੰ ਪਤਾ, ਜਾਂ ਨੱਡਾ ਜੀ ਨੂੰ, ਜਾਂ ਜਨਤਾ ਦੀ ਦੱਸੋ ਕਿ ਮੇਰੇ ਮਾ ਕਿਆ ਖਾਸੀਅਤ ਹੈ, ਮੇਰੇ ਮਾ ਕੋਈ ਖਾਸੀਅਤ ਨਹੀਂ, ਜਨਤਾ ਦੀ ਖਾਸੀਅਤ। ਕਿਸਾਨਾਂ ਨੂੰ ਕੀਮਾ ਕਰੂਗੇ ਤਾਈ? ਕਿਸਾਨਾਂ ਨਾਲ ਕਿਸਾਨਾਂ ਦੀ ਗੱਲ ਕਰਾਂਗੇ, ਜਦੋਂ ਕਿਸਾਨਾਂ ਦਾ ਮੁੱਦਾ ਹੋਊਗਾ ਕਿਸਾਨਾਂ ਨਾਲ ਕਰਾਂਗੇ, ਕਿਸਾਨਾਂ ਦੀ ਹਰ ਗੱਲ ਨੂੰ ਸਰਤਾਜ ਰੱਖ ਕੇ ਚੱਲਾਂਗੇ। ਕਿਸਾਨ ਤਾਂ ਬਟ ਕਈ ਜ਼ਿਲ੍ਹਿਆਂ ਦੇ ਵਿੱਚ ਕੀ ਪੂਰੇ ਪੰਜਾਬ ਚ ਐਲਾਨਗੀ ਦਾ ਵਿਰੋਧ ਕਰਨ ਦਾ, ਉਹਨੂੰ ਕੀਮਾ ਕਰਨ ਦੋ, ਜਿਹੜਾ ਜਿਹਦਾ ਹੱਕ ਕਰਨ ਦਾ ਵੋਟ, ਅਸੀਂ ਕਿਸੇ ਦੇ ਵਿਰੋਧ ਨੂੰ ਰੋਕਾਂਗੇ? ਉਹਨਾਂ ਦਾ ਵਿਰੋਧ ਹੈ ਉਹ ਆਪਣਾ ਜਿਦਾਨ, ਅਸੀਂ ਆਪਣਾ ਕੰਮ ਕਰਾਂਗੇ ਆਪਣਾ ਕੰਮ ਕਰਨ, ਅਸੀਂ ਕਿਸੇ ਦੇ ਕੰਮ ਚ ਕੋਈ ਦਖਲਦਾਰੀ ਨਹੀਂ। ਕਿਸਾਨ ਸਾਡੇ ਵੀਰ ਹੈ, ਅਸੀਂ ਕਿਸਾਨਾਂ ਦੇ ਨਾਲ ਹੈ, ਅਸੀਂ ਜੰਮੀ ਕਿਸਾਨਾਂ ਚ, ਅਸੀਂ ਮਰਨਾ ਵੀ ਕਿਸਾਨਾਂ ਚ, ਅਸੀਂ ਮੰਡੀਆਂ ਚ ਕੰਮ ਕਰਦੇ, ਜਾਣ ਚ ਨਹੀਂ ਪੱਲੇਦਾਰੀ, ਉਹ ਕਿਸਾਨਾਂ ਦੀ ਕੰਮ ਕਰਦੇ ਤੇ ਉਹ ਆਪ ਕਹਿ ਰਹੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਉਹ ਹੈ ਮਜ਼ਦੂਰ ਅਸੀਂ ਹੈ। ਕਿਹਦੇ ਨਾਲ ਮੁਕਾਬਲਾ ਤੁਸੀਂ ਮੰਨ ਕੇ ਚੱਲ ਰਹੇ ਹੋ, ਕਿਹਦੇ ਨਾਲ? ਅੱਜ ਦਾ ਭਾਈ ਸਾਹਿਬ ਜੀ ਦੁੱਧ ਨੂੰ ਰਿੜਕਣ ਦੋ ਤੇ ਬਾਅਦ ਮੱਖਣ ਨਿਕਲੂਗਾ, ਬਾਅਦ ਚ ਪਤਾ ਲੱਗੂ ਕਿਹੜੀ ਚੀਜ਼ ਕਿੱਥੇ ਹੈ। ਸਭ ਤੋਂ ਬੜਾ ਮੁੱਦਾ ਇਸ ਹਲਕੇ ਦਾ ਕਿਆ ਮੰਨ ਕੇ ਚੱਲਦੇ? ਮੁੱਦੇ ਦਾ ਬਈ ਇੱਥੇ ਬਹੁਤ ਹੈ, ਅਜੇ ਗੱਡੀ ਲਾਈਨ ਤੇ ਆ ਜਾਵੇ ਫਿਰ ਮੁੱਦੇ ਨੂੰ ਪਕੜਾਂਗੇ। ਅਜੇ ਦਾ ਹੱਥ ਦੇ ਵਿੱਚ ਗੱਡੀ 'ਚ ਬੈਠਣ ਵਾਸਤੇ ਸੀਟ ਮਿਲੀ ਹੈ, ਅਜੇ ਗੱਡੀ ਡਰਾਈਵਰ ਨੇ ਚਲਾਉਣੀ ਹੈ, ਤੇਲ ਤੁਸੀਂ ਪਾ ਦੇਣਾ ਫਿਰ ਚੱਲ ਪੈਣੀ ਹੈ, ਫਿਰ ਘਰ ਘਰ ਆਪਾਂ ਗੱਡੀ ਨੇ ਪਹੁੰਚਾ। ਮੈਂ ਸਾਰਿਆਂ ਨੂੰ ਜਿੰਨੇ ਵੀ ਤੁਸੀਂ ਨਾਮਾਂ ਨੂੰ ਲਾ ਰਹੇ ਹੋ ਮੈਂ ਇੱਥੇ ਪਹੁੰਚਣ ਦਾ ਸਾਰਿਆਂ ਧੰਨਵਾਦ ਕਰਦਾ ਕਿਉਂਕਿ ਮੈਨੂੰ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨੇ ਲੋਕ ਸਭਾ ਦਾ ਮੈਨੂੰ ਉਮੀਦਵਾਰ ਬਣਾ ਕੇ ਇੱਥੇ ਭੇਜਿਆ। ਜਿੰਨੇ ਵੀ ਵੋਟਰਾਂ ਨੂੰ ਅਪੀਲ ਕਰਦਾ ਵੀ ਆਪਾਂ ਇੱਕ ਜੁੜ ਆਪਣੀ ਕੀ ਜਿਹੜੀ ਕੀਮਤੀ ਵੋਟ ਹੈ ਕਮਲ ਦੇ ਫੁੱਲ ਨੂੰ ਪਾਓ ਤੇ ਮੋਦੀ ਨੂੰ ਜਿਤਾਓ ਤੇ ਗੇਜਾ ਰਾਮ ਦੀ ਨਾਲ ਆਸ਼ੀਰਵਾਦ ਦੇ ਕੇ ਨਾਲ ਖੜਾਓ। ਗੱਲ ਕੀਤੀ ਜਾਵੇ ਭਾਜਪਾ ਨੇ ਤੁਹਾਨੂੰ ਉਮੀਦਵਾਰ ਲਾਉਂਦਾ ਤੇ ਬਾਕੀ ਉਮੀਦਵਾਰ ਜਿਹੜੇ ਨਾਮਜ਼ਦਗੀ ਆਪਣੇ ਕਰੇ ਸੀਗੇ ਕਿ ਸੀ ਕਿ ਅਸੀਂ ਵੀ ਉਮੀਦਵਾਰ ਹੈ ਉਹਨਾਂ ਨੂੰ ਤਾਈਏ ਕਰੋਗੇ ਤੁਸੀਂ? ਭਾਈ ਸਾਹਿਬ ਜੀ ਇਹਦੇ ਇੱਕ ਤਾਂ ਮੇਰਾ ਪਰਿਵਾਰ ਆ, ਉਹਨਾਂ ਨਾਲ ਕਿਹੜੀ ਗੱਲਬਾਤ ਕਰਨੀ ਆਪਾਂ ਨੇ, ਉਹ ਮੇਰਾ ਪਰਿਵਾਰ ਹੈ ਮੇਰੇ ਨਾਲ ਹੈ, ਜੇ ਮੈਨੂੰ ਟਿਕਟ ਮਿਲ ਗਈ ਤਾਂ ਉਹ ਮੇਰੇ ਨਾਲ ਹੈ, ਜੇ ਉਹਨਾਂ ਨੂੰ ਮਿਲ ਜਾਏ ਮੈਂ ਉਹਨਾਂ ਦੇ ਨਾਲ। ਸਭ ਤੋਂ ਲਾਸਟ ਦੇ ਵਿੱਚ ਫਤਿਹਗੜ੍ਹ ਸਾਹਿਬ ਦੀ ਸੀਟ ਅਨਾਊਂਸ ਹੋਈ ਹੈ, ਤੁਹਾਡਾ ਨਾਮ ਆਇਆ, ਕਾਫੀ ਨਾਮ ਇਹਦੇ ਵਿੱਚ ਚਰਚਾ ਸੀਗੇ, ਬੜੇ ਬੜੇ ਨਾਮ ਸੀਗੇ, ਉਹਨਾਂ ਨੂੰ ਦਰਕਿਨਾਰ ਕਰਕੇ ਤੁਸੀਂ ਤੁਹਾਨੂੰ ਕੈਂਡੀਡੇਟ ਬਣਾਇਆ ਗਿਆ, ਕਿਆ ਖਾਸੀਅਤ ਤੁਹਾਡੇ ਚ? ਖਾਸੀਅਤ ਮੋਦੀ ਸਾਹਿਬ ਨੂੰ ਪਤਾ ਮੇਰੀ ਬੇਟੀ ਹੈ, ਜਾਂ ਅਮਿਤ ਸ਼ਾਹ ਨੂੰ ਪਤਾ, ਜਾਂ ਨੱਡਾ ਜੀ ਨੂੰ, ਜਾਂ ਜਨਤਾ ਦੀ ਦੱਸੋ ਕਿ ਮੇਰੇ ਮਾ ਕਿਆ ਖਾਸੀਅਤ ਹੈ, ਮੇਰੇ ਮਾ ਕੋਈ ਖਾਸੀਅਤ ਨਹੀਂ, ਜਨਤਾ ਦੀ ਖਾਸੀਅਤ। ਕਿਸਾਨਾਂ ਨੂੰ ਕੀਮਾ ਕਰੂਗੇ ਤਾਈ? ਕਿਸਾਨਾਂ ਨਾਲ ਕਿਸਾਨਾਂ ਦੀ ਗੱਲ ਕਰਾਂਗੇ, ਜਦੋਂ ਕਿਸਾਨਾਂ ਦਾ ਮੁੱਦਾ ਹੋਊਗਾ ਕਿਸਾਨਾਂ ਨਾਲ ਕਰਾਂਗੇ, ਕਿਸਾਨਾਂ ਦੀ ਹਰ ਗੱਲ ਨੂੰ ਸਰਤਾਜ ਰੱਖ ਕੇ ਚੱਲਾਂਗੇ। ਕਿਸਾਨ ਤਾਂ ਬਟ ਕਈ ਜ਼ਿਲ੍ਹਿਆਂ ਦੇ ਵਿੱਚ ਕੀ ਪੂਰੇ ਪੰਜਾਬ ਚ ਐਲਾਨਗੀ ਦਾ ਵਿਰੋਧ ਕਰਨ ਦਾ, ਉਹਨੂੰ ਕੀਮਾ ਕਰਨ ਦੋ,
ਜਿਹੜਾ ਜਿਹਦਾ ਹੱਕ ਕਰਨ ਦਾ ਵਿਰੋਧ, ਅਸੀਂ ਕਿਸਦੇ ਵਿਰੋਧ ਨੂੰ ਰੋਕਾਂਗੇ? ਉਹਨਾਂ ਦਾ ਵਿਰੋਧ ਹੈ, ਉਹ ਆਪਣਾ ਜਿਦਾਨ, ਅਸੀਂ ਆਪਣਾ ਕੰਮ ਕਰਾਂਗੇ, ਆਪਣਾ ਕੰਮ ਕਰਨ, ਅਸੀਂ ਕਿਸਦੇ ਕੰਮ 'ਚ ਕੋਈ ਦਖਲਦਾਜ਼ੀ ਨਹੀਂ। ਕਿਸਾਨ ਸਾਡੇ ਵੀਰ ਹੈ, ਅਸੀਂ ਕਿਸਾਨਾਂ ਦੇ ਨਾਲ ਹੈ, ਅਸੀਂ ਜੰਮੀ ਕਿਸਾਨਾਂ 'ਚ, ਅਸੀਂ ਮਰਨਾ ਵੀ ਕਿਸਾਨਾਂ 'ਚ, ਅਸੀਂ ਮੰਡੀਆਂ 'ਚ ਕੰਮ ਕਰਦੇ, ਚਾਨ 'ਚ ਨਹੀਂ, ਪੱਲੇਦਾਰੀ ਉਹ ਕਿਸਾਨਾਂ ਦੀ ਕੰਮ ਕਰਦੇ ਤੇ ਉਹ ਆਪ ਕਹਿੰਦੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਉਹ ਹੈ, ਮਜ਼ਦੂਰ ਅਸੀਂ ਹੈ। ਕਿਹਦੇ ਨਾਲ ਮੁਕਾਬਲਾ ਤੁਸੀਂ ਮੰਨ ਕੇ ਚੱਲ ਰਹੇ ਹੋ? ਕਿਹਦੇ ਨਾਲ? ਅੱਜ ਦਾ ਭਾਈ ਸਾਹਿਬ ਜੀ, ਦੁੱਧ ਨੂੰ ਰਿੜਕਣ ਦਿਓ ਅਤੇ ਬਾਅਦ ਮੱਕਰ ਨਿਕਲੂਗਾ, ਬਾਅਦ 'ਚ ਪਤਾ ਲੱਗੂ ਕਿਹੜੀ ਚੀਜ਼ ਕਿੱਥੇ ਹੈ। ਸਭ ਤੋਂ ਬੜਾ ਮੁੱਦਾ ਇਸ ਹਲਕੇ ਦਾ ਕਿਆ ਮੰਨ ਕੇ ਚੱਲ ਰਹੇ? ਮੁੱਦੇ ਦਾ ਬਈ ਇੱਥੇ ਬਹੁਤ ਹੈ, ਅਜੇ ਗੱਡੀ ਲੈਣ 'ਤੇ ਆ ਜਾਵੇ ਫਿਰ ਮੁੱਦੇ ਨੂੰ ਪਕੜਾਂਗੇ। ਅਜੇ ਦਾ ਹੱਥ ਦੇ ਵਿੱਚ ਗੱਡੀ 'ਚ ਬੈਠਣ ਵਾਸਤੇ ਸੀਟ ਮਿਲੀ ਹੈ, ਅਜੇ ਗੱਡੀ ਡਰਾਈਵਰ ਨੇ ਚਲਾਉਣੀ ਹੈ, ਤੇਲ ਤੁਸੀਂ ਪਾ ਦੇਣਾ ਫਿਰ ਚੱਲ ਪੈਣੀ ਹੈ, ਫਿਰ ਘਰ ਘਰ ਆਪਾਂ ਗੱਡੀ ਨੇ ਪਹੁੰਚਾ।